हो माही मेरा मैनू पेद नी दसदा हो गला करदा परले पार दिया मैं कमली की जाना नी रमजा यार दिया हो मैं कमली की जाना नी रमजा यार दिया हो हाँ जी मोटू पतलू वाली सुना दें जी वो जिदा ही कहने खुशबू खाली पेट भरे दिमाग की बत्ती नहीं जलती अरे पतलू तुम ही को सोचो ते उस तो बाद पतलू बोलता ही कहना अरे मोटू इतना मत खा भागा नहीं जाएगा वरना जॉन को कैसे पकड़ेंगे हम बीबी रणजीत कौर कहते हैं जी कहने शहर गया सी द्यौरा कदा बन के मोरी वे सौदा पता ले लई अज मलो जोरी वे खाली का तो आ गया पीपा दस्ते मैनू वे खाली का तो आ गया पीपा दस्ते मैनू वे सौदा नोट सी जान लगे नू दिता तैनू वे ओ की दसा हडबीती ओ की दसा हडबीती उल्टा गजिया पै गया नहीं ओ मेरा भाभी चुगा चौड़ के रह के बह गया नहीं ओ एक कुड़ी दे पिछे लग के होश गवा बैठा एक कुड़ी दे पिछे लग के होश गवा बैठा दही भले खे भाभी जी फुट नर में देखा बैठा सत श्री अकाल दोस्तों तुसीं देखदे हो LVS न्यूज़ TV ते मैं तुहाडे नाल मनप्रीत कौर अज सुख लड्डा जिहड़ा वीरा बहुत सारिया कलाकारां दीआं आवाज़ां कट लैंदे ने पूरी गलबात आपां वीर दे नाल करदे आं उहनां तों जानकारी पूरी लैंदे आं वीरे सत श्री अकाल तुहाडा साडे LVS न्यूज़ चैनल ते बहुत बहुत स्वागत धन्नवाद जी थैंक यू ਵੀਰੇ ਮੈਂ ਸੁਣਿਆ ਤੁਸੀਂ ਬਹੁਤ ਸਾਰੇ ਕਲਾਕਾਰਾਂ ਦੀਆਂ ਆਵਾਜ਼ਾਂ ਕੱਢ ਲੈਂਦੇ ਹੋ ਹੈ ਨਾ ਵਧੀਆ ਸੋਹਣੇ ਤਰੀਕੇ ਨਾਲ ਕੱਢ ਲੈਂਦੇ ਬਹੁਤ ਵਧੀਆ ਲੱਗਿਆ ਪਹਿਲਾਂ ਆਪਾਂ ਇਸ ਤੋਂ ਹੀ ਸ਼ੁਰੂਆਤ ਕਰੀਏ ਸਾਨੂੰ ਕੋਈ ਗਾਣਾ ਸੁਣਾ ਹਾਂਜੀ ਹਾਂ ਸਭ ਤੋਂ ਪਹਿਲਾਂ ਤਾਂ ਜੀ ਮੈਂ ਧੰਨਵਾਦ ਕਰਦਾ ਤੁਹਾਡਾ ਤੁਸੀਂ ਆਏ ਅਤੇ ਮੈਂ ਸਭ ਤੋਂ ਪਹਿਲਾਂ ਤਾਂ ਜੀ ਕਨਵਰ ਗਰੇਵਾਲ ਸਾਹਿਬ ਦੀ ਆਵਾਜ਼ ਸੁਣਾਊਂਗਾ ਜੀ ਜਿੱਦਾਂ ਕਿ ਮੈਂ ਹਰੇਕ ਇੰਟਰਵਿਊ ਦੇ ਵਿੱਚ ਸੁਣਾਉਂਦਾ ਅਤੇ ਸ਼ੁਰੂਆਤ ਉੱਥੋਂ ਹੀ ਕਰਦੇ ਜੀ हो माही मेरा मैनू पेद नी दसदा हो गला करदा परले पार दिया मैं कमली की जाना नी रमजा यार दिया हो मैं कमली की जाना नी रमजा यार दिया हो वाह भी वाह बिल्कुल कनवर गरेवाल तुहानू नहीं लगता भी वीरे दे विचों हुण एक मिनट लई कनवर गरेवाल दा भुलेखा पिया वीरे किन्ने क कलाकारां दीआं आवाज़ां जिहड़ियां तुसीं कढ लैंदे कलाकारां दीआं जी जिद्दां मुहम्मद सदीक ते बीबी रणजीत कौर हो गए जी करतार रामला साहब हो गए ते अपने होर जसविंदर बराड़ जी अनीता समाणा ते राज बराड़ हो गए जी ਇੱਦਾਂ ਉਹਨਾਂ ਦੀ ਕੱਢ ਲੈਂਦੇ ਹਾਂ ਜੀ ਸਿੰਗਰਾਂ ਦੀ ਆਵਾਜ਼ ਕਿੰਨਾ ਕੁ ਸਮਾਂ ਹੋ ਗਿਆ ਵੀਰੇ ਤੁਹਾਨੂੰ ਇਹ ਲਾਈਨ ਦੇ ਵਿੱਚ ਪਏ ਇਹ ਲਾਈਨ ਦੇ ਵਿੱਚ ਤਾਂ ਜੀ ਮੈਨੂੰ ਤਾਂ ਹੁਣ ਜੇ ਆ ਕੀ ਪਤਾ ਲੱਗਿਆ ਪਿਛਲੇ ਸਾਲ ਤੋਂ ਹੀ ਜਦੋਂ ਇੰਟਰਵਿਊ ਆਈਆਂ ਹੋਈਆਂ ਉਦੋਂ ਹੀ ਪਤਾ ਲੱਗਿਆ ਵੀ ਇਹ ਮਮਿਕਰੀ ਆ ਇਦੋਂ ਪਹਿਲਾਂ ਤਾਂ ਬਸ ਹੀ ਐਂ ਕਰੀ ਜਾਂਦੇ ਕਹਿੰਦਾ ਵਾ ਤੁਹਾਨੂੰ ਉਦੋਂ ਪਤਾ ਲੱਗਿਆ ਵੀ ਮੈਂ ਵੀ ਕੋਈ ਚੀਜ਼ ਹੈਗੀ ਹਾਂਜੀ ਹਾਂ ਜਦੋਂ ਇੰਟਰਵਿਊਆਂ ਹੋਣ ਲੱਗੀਆਂ ਜ਼ਿਆਦਾ ਪੱਤਰਕਾਰ ਤੁਹਾਡੇ ਕੋਲ ਆਉਣ ਲੱਗੇ ਉਦੋਂ ਪਤਾ ਲੱਗਿਆ ਵੀ ਯਾਰ ਸੁੱਖਾ ਵੀ ਹੈਗਾ ਕੋਈ ਹਾਂਜੀ ਹਾਂ ਬਸ ਐਂ ਲਾ ਲਓ ਜੀ ਪਰਮਾਤਮਾ ਦੀ ਮਿਹਰ ਆ ਜੀ ਚਲੋ ਹੁਣ ਵੀ ਵਧੀਆ ਨਾਂ ਬਣ ਗਿਆ ਚੱਲੀ ਜਾਂਦਾ ਜੀ ਕਿਹੜੀਆਂ ਕਿਹੜੀਆਂ ਆਵਾਜ਼ਾਂ ਵੀਰੇ ਕੱਢ ਲੈਂਦੇ ਹੋ ਆਵਾਜ਼ਾਂ ਇਹ ਕਾਰਟੂਨਾਂ ਦੀਆਂ ਆਵਾਜ਼ਾਂ ਜਿੱਦਾਂ ਜੀ ਔਗੀ ਐਂਡ ਦਾ ਕਾਕਰੋਚ ਹੋ ਗਿਆ ਮੋਟੂ ਪਤਲੂ ਹੋ ਗਿਆ ਅਤੇ ਆਪਣੇ ਇਹ ਹੋਰ ਡਬਲੂ ਬਬਲੂ ਕਾਰਟੂਨ ਚੱਲਦੇ ਆ ਜੰਗਲ ਬੁੱਕ ਵਾਲੇ ਹੋ ਗਏ ਜੀ ਕਾਰਟੂਨ ਇਹਨਾਂ ਦੀਆਂ ਆਵਾਜ਼ਾਂ ਕੱਢ ਲੈਂਦੇ ਜੀ ਅਤੇ ਸਿੰਗਰਾਂ ਦੀਆਂ ਹੋ ਗਈਆਂ ਅਤੇ ਜਿਹੜੇ ਕਮੇਡੀ ਕਲਾਕਾਰ ਨੇ ਪੰਜਾਬੀ ਉਹਨਾਂ ਦੀਆਂ ਜੀ ਸਾਡੇ ਦਰਸ਼ਕ ਕਹਿੰਦੇ ਹੋਣਗੇ ਵੀ ਗੱਲਾਂ ਹੀ ਕਰੀ ਜਾਂਦੇ ਨੇ ਆਵਾਜ਼ਾਂ ਤਾਂ ਸੁਣਾਉਂਦੇ ਮੋਟੂ ਪਤਲੂ ਵਾਲੀ ਸੁਣਾ ਦਿਓ ਫਿਰ ਹਾਂਜੀ ਮੋਟੂ ਪਤਲੂ ਵਾਲੀ ਸੁਣਾ ਦਿੰਦੇ ਜੀ ਉਹ ਜਿੱਦਾਂ ਜੀ ਕਹਿੰਦੇ ਖੁਸ਼ਬੂ ਖਾਲੀ ਪੇਟ ਭਰੇ ਦਿਮਾਗ ਕੀ ਪੱਤੀ ਨਹੀਂ ਜਲਦੀ ਅਰੇ ਪਤਲੂ ਤੁਮ ਹੀ ਕੋ ਸੋਚੋ ਅਤੇ ਉਸ ਤੋਂ ਬਾਅਦ ਪਤਲੂ ਬੋਲਦਾ ਜੀ ਕਹਿੰਦਾ ਅਰੇ ਮੋਟੂ ਇਤਨਾ ਮਤ ਖਾ ਭਾਗਾ ਨਹੀਂ ਜਾਏਗਾ ਵਰਨਾ ਜੌਨ ਕੋ ਕੈਸੇ ਪਕੜੇਂਗੇ ਹਮ ਅਤੇ ਉਹਦੇ ਨਾਲ ਹੀ ਇੱਕ ਡਾਕਟਰ ਝਟਕਾ ਆਉਂਦਾ ਜੀ ਉਹ ਕਹਿੰਦਾ ਉਹ ਮਾਰ ਸੁੱਟਿਆ ਪਾਪੜ ਵਾਲੇ ਨੂੰ ਉਹ ਮੋਟੂ ਮੇਰੇ ਯਾਰ ਮੇਰੇ ਵੱਡੇ ਭਰਾ ਆ ਵੇਖ ਮੈਂ ਤੇਰੇ ਲਈ ਕਿਆ ਤਿਆਰ ਕੀਤਾ ਜੀ ਅਤੇ ਇੱਕ ਜੀ ਉਹਦੇ ਵਿੱਚ ਇੰਸਪੈਕਟਰ ਚਿੰਗਮ ਹੁੰਦਾ ਉਹ ਕਹਿੰਦਾ ਆਈ ਐਮ ਆ ਚਿੰਗੁਲ ਕੇ ਚੰਗੁਲ ਸੇ ਬਚਣਾ ਯਮ ਪੋਸੀਬਲ ਬੋਲੇ ਤੋ ਯਮ ਪੋਸੀਬਲ ਅਤੇ ਇੱਕ ਹੋਰ ਹੁੰਦਾ ਜੀ ਕਿਹੜਾ ਉਹ
ਘਸੀਟਾ ਆਰਾਮ ਹੁੰਦਾ ਜੀ ਚਾਏ ਵਾਲਾ। ਉਹ ਕਹਿੰਦਾ ਕੁੜੀ ਬਾਬਾ ਮੈਨੇ ਆਪਣਾ 20 ਸਾਲ ਕਾ ਤਜਰਬਾ ਮੈਂ ਐਸਾ ਐਂਕਰ ਕਭੀ ਨਾ ਹੀ ਦੇਖਾ। ਬਹੁਤ ਸੋਹਣੀ ਵੀਰੇ, ਵਧੀਆ ਲੱਗੀ ਆਵਾਜ਼ ਵੀਰੇ। ਇਹ ਮੈਨੂੰ ਲੱਗਿਆ ਹੈ ਨਾ ਆਵਾਜ਼ ਜਦੋਂ ਤੁਸੀਂ ਕਾਰਟੂਨ ਦੀ ਕੱਢੀ ਹੈ ਮੋਟੂ ਪਤਲੂ ਵਾਲੀ, ਜਿਵੇਂ ਕਿ ਬੱਚਿਆਂ ਨੂੰ ਜ਼ਿਆਦਾ ਪਸੰਦ ਆ ਹੈ ਨਾ ਇਹ ਚੀਜ਼ਾਂ। ਜੇ ਤੁਸੀਂ ਮਤਲਬ ਲੰਮੀ ਸਾਰੀ ਵੀਡੀਓ ਬਣਾਵੋਗੇ ਉਹ ਨਾ ਤੁਹਾਨੂੰ ਵੀ ਬੱਚੇ ਦੇਖਣ ਲੱਗ ਜਾਣ, ਤੁਹਾਨੂੰ ਉਹਨਾਂ ਦੇ ਵਿੱਚੋਂ ਮੋਟੂ ਵੀ ਦਿਖੂਗਾ, ਪਤਲੂ ਵੀ ਦਿਖੂਗਾ, ਇੰਸਪੈਕਟਰ ਵੀ ਦਿਖੂਗਾ, ਸਾਰੇ ਦਿਖਣਗੇ ਵੀਰੇ। ਹੋਰ ਕਿਹੜੇ ਕਾਰਟੂਨ ਦੀ ਜਾਂ ਹੋਰ ਕਿਹੜੇ ਕਲਾਕਾਰ ਦੀ ਆਵਾਜ਼ ਕੱਢ ਲੈਣ? ਹਾਂਜੀ, ਹੋਰ ਜਿੱਦਾਂ ਔਗੀ ਐਂਡ ਦਾ ਕੋਕਰੋਚ ਚੱਲਦਾ ਜੀ, ਉਹ 'ਚ ਉਹ ਕਹਿੰਦਾ ਹੁੰਦਾ, ਔਗੀ ਕਹਿੰਦਾ ਜੀ ਬੜੇ ਭਈਆ ਜੇ ਦੇਖੀਏ ਨਾ ਜੇ ਕਿਆ ਹੋ ਗਿਆ, ਅਰੇ ਬਾਪ ਰੇ ਬਾਪ ਕੋਕਰੋਚ ਮੇਰਾ ਪੂਰਾ ਖਾਣਾ ਖਾ ਗਏ, ਅਰੇ ਮੇਰਾ ਪੂਰਾ ਫਰਿੱਜ ਖਾਲੀ ਕਰ ਦਿਆ, ਇੱਦਾਂ ਬੋਲਦਾ ਜੀ। ਅਤੇ ਉਸ ਤੋਂ ਬਾਅਦ ਉਹਦਾ ਭਰਾ ਹੁੰਦਾ ਜੈਕ, ਉਹ ਕਹਿੰਦਾ ਓਏ ਔਗੀ ਤੂੰ ਟੈਨਸ਼ਨ ਮਤ ਲੈ, ਮੈਂ ਕੋਕਰੋਚ ਕੋ ਛੋੜੂਗਾ ਨਹੀਂ, ਕੋਕਰੋਚ ਆਜ ਤੁਮ ਜਿੰਦਾ ਨਹੀਂ ਬਚੋਗੇ, ਇੱਦਾਂ ਜੀ। ਹਾਂਜੀ, ਕੋਈ ਫਿਲਮੀ ਐਕਟਰ ਵੀਰੇ ਜਿਹੜੇ ਹਿੰਦੀ ਫਿਲਮਾਂ ਦੇ ਐਕਟਰ ਨੇ ਉਹਨਾਂ ਦੀਆਂ ਵੀ ਕਿਸੇ ਦੀਆਂ ਆਵਾਜ਼ ਕੱਢ ਲੈਂਦੇ ਤੁਸੀਂ? ਹਿੰਦੀ ਫਿਲਮਾਂ ਐਕਟਰਾਂ ਦੀ ਟਰਾਈ ਨਹੀਂ ਕੀਤੀ ਜੀ ਕਦੇ, ਬਸ ਇੱਕ ਸਨੀ ਦਿਓਲ ਨੇ ਜੀ ਉਹਨਾਂ ਦੀ ਆਵਾਜ਼ ਕੱਢ ਲੈਂਦੇ। ਹਾਂਜੀ, ਉਹਨਾਂ ਦੀ ਵੀ ਸੁਣਾ ਦਿਓ ਫਿਰ ਸਾਡੇ ਦਰਸ਼ਕਾਂ ਨੂੰ। ਹਾਂਜੀ ਹਾਂ, ਸਨੀ ਦਿਓਲ ਜਿੱਦਾਂ ਜੀ ਉਹ ਕਹਿੰਦੇ ਅਸ਼ਰਫ ਅਲੀ ਅਗਰ ਤੁਹਾਰਾ ਪਾਕਿਸਤਾਨ ਜਿੰਦਾਬਾਦ ਹੈ ਇਸੇ ਮੈਂ ਕੋਈ ਇਤਰਾਜ਼ ਨਹੀਂ, ਲੇਕਿਨ ਹਮਾਰਾ ਹਿੰਦੁਸਤਾਨ ਵੀ ਜਿੰਦਾਬਾਦ ਥਾ, ਜਿੰਦਾਬਾਦ ਹੈ, ਜਿੰਦਾਬਾਦ ਰਹੇਗਾ। ਵੀਰੇ ਦੀ ਰਿਹਰਸਲ ਫਿਰ ਸਟੱਡੀ ਵਗੈਰਾ ਵੀ ਕਰਦੇ ਤੁਸੀਂ? ਰਿਹਰਸਲ ਤਾਂ ਜੀ ਬਸ ਅਸੀਂ ਤੁਰਦੇ ਫਿਰਦੇ, ਜਿੱਦਾਂ ਕੋਈ ਡਾਇਲੋਗ ਵਧੀਆ ਲੱਗਿਆ ਉਹ ਬੋਲ ਕੇ ਦੇਖ ਲਿਆ, ਹਰ ਇੱਕ ਦੀ ਆਵਾਜ਼ 'ਚ ਇੱਦਾਂ ਜੀ। ਸਟੱਡੀ ਕਰਦੇ ਹੋ ਨਾਲ ਨਾਲ? ਸਟੱਡੀ ਹਾਂ ਜੀ, ਹੁਣ ਦੁਬਾਰਾ ਸ਼ੁਰੂ ਕੀਤੀ ਸੀਗੀ BA ਜੀ, ਹੁਣ ਉਹਦੇ ਸੈਕਿੰਡ ਸੈਮ ਦੇ ਪੇਪਰ ਹੋ ਰਹੇ ਆ ਜੀ, ਚੱਲ ਰਹੇ। ਫੈਮਿਲੀ 'ਚ ਕੌਣ ਕੌਣ ਆ ਆਪਣੇ? ਫੈਮਿਲੀ ਦੇ ਵਿੱਚ ਸਿਸਟਰ ਹੈ ਅਤੇ ਮੰਮੀ ਡੈਡੀ ਨੇ, ਮੈਂ ਆ ਜੀ, ਵੱਡੇ ਸਿਸਟਰ ਇੱਕ ਹੋਰ ਨੇ ਉਹ ਮੈਰਿਡ ਨੇ। ਓਕੇ, ਹਾਂਜੀ ਵੀਰੇ। ਕੋਈ ਮਤਲਬ ਹੈ ਨਾ ਤੁਸੀਂ ਵਧੀਆ ਕੰਮ ਕਰ ਰਹੇ ਹੋ, ਲਾਈਨ ਵਧੀਆ ਗੀ, ਕੋਈ ਮਾੜੀ ਨਹੀਂ ਹੈਗੀ ਹੈ ਨਾ, ਜਿਵੇਂ ਅੱਜ ਕੱਲ੍ਹ ਜਿਹੜੇ ਮੁੰਡੇ ਨੇ ਨਸ਼ਿਆਂ ਵੱਲ ਨੂੰ ਜ਼ਿਆਦਾ ਜਾ ਰਹੇ ਨੇ, ਚਲੋ ਤੁਹਾਡਾ ਧਿਆਨ ਇੱਧਰ ਆ, ਤੁਸੀਂ ਇਸ ਲਾਈਨ ਮਤਲਬ ਨਸ਼ਿਆਂ ਵੱਲੋਂ ਬਚੇ ਹੋਏ ਆ, ਤੁਹਾਨੂੰ ਕੋਈ ਮਤਲਬ NRI ਭਰਾ ਹੁੰਦੇ ਆ ਜਾਂ ਸਮਾਜ ਸੇਵੀ ਵੀਰ ਹੁੰਦੇ ਆ ਜਾਂ ਕੋਈ ਪਿੰਡ ਦੇ ਪੰਚਾਇਤ ਮੈਂਬਰ ਹੁੰਦੇ ਆ, ਉਹਨਾਂ ਵੱਲੋਂ ਕਦੇ ਕੋਈ ਸਹਾਇਤਾ ਮਿਲੀ ਹੋਵੇ? ਨਹੀਂ, ਹਾਲੇ ਤੱਕ ਤਾਂ ਕੋਈ ਸਹਾਇਤਾ ਨਹੀਂ ਕਿਸੇ ਵੱਲੋਂ ਵੀ ਮਿਲੀ ਜੀ। ਆਪ ਦਾ ਜੋ ਵੀ ਕਰਿਆ ਹਾਲੇ ਤੱਕ ਜੀ, ਮੇਰਾ ਪੇਜ ਵੀ ਆ ਫੇਸਬੁੱਕ 'ਤੇ ਸੁੱਖ ਲੱਡਾ ਨਾਮ 'ਤੇ ਜੀ, ਅਤੇ ਯੂਟਿਊਬ 'ਤੇ ਵੀ ਆ, ਇੰਸਟਾਗ੍ਰਾਮ 'ਤੇ ਵੀ ਆ। ਉਹ ਜਿੰਨਾ ਕੁ ਵੀ ਉਹ 'ਤੇ ਮੈਂ ਕੁਛ ਕਰਿਆ ਉਹ ਮੈਂ ਆਪਣੇ ਆਪ 'ਚ ਹੀ ਕਰਿਆ ਜੀ, ਮੈਨੂੰ ਮਤਲਬ ਕਿਸੇ ਦੀ ਕੋਈ ਸਹਾਇਤਾ ਨਹੀਂ ਮਿਲੀ। ਹਾਂਜੀ ਵੀਰੇ, ਹੋਰ ਜਾਂਦੇ ਜਾਂਦੇ ਤੁਹਾਡੇ ਜਿਹੜੀ ਕੋਈ ਤੁਹਾਨੂੰ ਮਨਪਸੰਦ ਆ ਵੀ ਆਹ ਮੈਂ ਆਵਾਜ਼ ਜਿਹੜੀ ਮੈਨੂੰ ਸਭ ਤੋਂ ਵਧੀਆ ਲੱਗਦੀ ਆ ਉਹ ਸੁਣਾਇਓ? ਹਾਂਜੀ, ਉਹ ਮੈਂ ਤੁਹਾਨੂੰ ਦੁਗਾਣਾ ਸੁਣਾਉਂਦਾ ਜੀ, ਮੁਹੰਮਦ ਸਦੀਕ ਅਤੇ ਬੀਬੀ ਰਣਜੀਤ ਕੌਰ ਦਾ। ਬੀਬੀ ਰਣਜੀਤ ਕੌਰ ਕਹਿੰਦੇ ਆ ਜੀ, ਕਹਿੰਦੇ ਸ਼ਹਿਰ ਗਿਆ ਸੀ ਦਿਓਰਾ ਘਰ ਦਾ ਬਣ ਕੇ ਮੋਰੀ ਵੇ, ਹੈ ਸੌਦਾ ਪੱਤਾ ਲੈ ਲਈ ਅੱਜ ਮੱਲੋ ਜੋਰੀ ਵੇ, ਹੈ ਖਾਲੀ ਕਾ ਤੋਂ ਆ ਗਿਆ ਪੀਪਾ ਦੱਸਦੇ ਮੈਨੂੰ ਵੇ, ਹੈ ਖਾਲੀ ਕਾ ਤੋਂ ਆ ਗਿਆ ਪੀਪਾ ਦੱਸਦੇ ਮੈਨੂੰ ਵੇ, ਹੈ ਸੌਦਾ ਨੋਟ ਸੀ ਜਾਣ ਲੱਗੇ ਨੂੰ ਦਿੱਤਾ ਤੈਨੂੰ ਵੇ, ਉਹ ਕੀ ਦੱਸਾਂ ਹੱਡ ਬੀਤੀ, ਉਹ ਕੀ ਦੱਸਾਂ ਹੱਡ ਬੀਤੀ, ਉਲਟਾ ਗਜੀਆ ਪੈ ਗਿਆ ਨਹੀਂ, ਉਹ ਮੇਰਾ ਭਾਬੀ ਚੁੱਗਾ ਚੌੜ ਕੇ ਰਹਿ ਕੇ ਬਹਿ ਗਿਆ ਨਹੀਂ, ਉਹ ਇੱਕ ਕੁੜੀ ਦੇ ਪਿੱਛੇ ਲੱਗ ਕੇ ਹੋਸ਼ ਗਵਾ ਬੈਠਾ, ਇੱਕ ਕੁੜੀ ਦੇ ਪਿੱਛੇ ਲੱਗ ਕੇ ਹੋਸ਼ ਗਵਾ ਬੈਠਾ, ਦਹੀਂ ਬਲੇ ਖੇ ਭਾਬੀ ਜੀ ਫੁੱਟ ਨਰਮੇ ਦੇਖਾ ਬੈਠਾ। ਵਾਹ ਜੀ ਵਾਹ, ਬਹੁਤ ਵਧੀਆ ਵੀਰੇ। ਇੱਕਦਮ ਤਾਂ ਇਹੀ ਲੱਗਦਾ ਵੀ ਜਿਵੇਂ ਕੋਈ ਲੇਡੀਜ਼ ਮਤਲਬ ਜਿਹੜਾ ਜਿੱਦਾਂ ਦੀ ਤੁਸੀਂ ਆਵਾਜ਼ ਕੱਢੀ ਆ ਵੀ ਉਹੀ ਓਰੀਜਨਲ ਗਾਉਂਦੇ। ਅੱਛਾ ਵੀਰੇ, ਜਾਂਦੇ ਜਾਂਦੇ ਇੱਕ ਸਵਾਲ ਮੈਂ ਹੋਰ ਪੁੱਛਣਾ ਚਾਹੁੰਦੀ ਸੀ ਵੀ ਕਈ ਵਾਰ ਵੀਡੀਓ ਵੇਖ ਕੇ ਕੋਈ NRI ਭਰਾ ਜਾਂ ਫਿਲਮੀ ਐਕਟਰ ਹੁੰਦੇ ਆ, ਕੋਈ ਹੈ ਨਾ ਪ੍ਰੋਡਿਊਸਰ ਹੁੰਦੇ ਆ, ਕਿ ਜੇ ਤੁਹਾਨੂੰ ਕਿਸੇ ਵੀ ਫਿਲਮ ਦੇ ਵਿੱਚ ਲੈਣਾ ਚਾਹੁੰਦੇ ਹੋ ਤਾਂ ਤੁਹਾਡਾ ਕੀ ਕਹਿਣਾ ਸੀ? ਹਾਂਜੀ, ਜੇ ਕੋਈ ਮੇਰੇ ਲਾਇਕ ਕਿਰਦਾਰ ਹੋਊਗਾ ਮੈਂ ਜ਼ਰੂਰ ਨਿਭਾਊਂਗਾ ਜੀ ਉਹਨੂੰ, ਕਿਉਂਕਿ ਮੈਂ ਹੁਣ ਇਸ ਟਾਈਮ ਥੀਏਟਰ ਲਾਈਨ ਨਾਲ ਵੀ ਜੁੜਿਆ ਹੋਇਆ ਜੀ, ਮੈਂ ਕੰਮ ਕਰ ਰਿਹਾ ਜੀ ਥੀਏਟਰ ਦੇ ਵਿੱਚ। ਹਾਂਜੀ, ਹੈ ਨਾ। ਜਾਂਦੇ ਜਾਂਦੇ ਵੀਰੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਹਾਡੇ ਵਰਗੇ ਜਿਹੜੇ ਵੀਰ ਨਸ਼ਿਆਂ ਵੱਲ ਨੂੰ ਲੱਗੇ ਹੋਏ ਨੇ ਉਹਨਾਂ ਨੂੰ ਜਾਂ ਆਮ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਆਮ ਪਬਲਿਕ ਨੂੰ ਬਸ ਇਹੀ ਮੈਸੇਜ ਆਈ ਵੀ ਆਪਣਾ ਖੁਸ਼ਹਾਲ ਰਹੋ, ਹੱਸਦੇ ਵੱਸਦੇ ਰਹੋ, ਅਤੇ ਚੰਗੀਆਂ ਚੀਜ਼ਾਂ ਨੂੰ ਪ੍ਰਮੋਟ ਕਰੋ, ਮਾੜੀਆਂ ਚੀਜ਼ਾਂ ਨੂੰ ਪ੍ਰਮੋਟ ਨਾ ਕਰੋ, ਅਤੇ ਜਿਹੜੇ ਨਸ਼ੇ ਕਰਦੇ ਆ ਨਸ਼ਿਆਂ ਤੋਂ ਆਪਣਾ ਬਚ ਕੇ ਰਹੋ, ਕਿਉਂਕਿ ਅੱਜ ਕੱਲ੍ਹ ਜੀ ਤੁਹਾਨੂੰ ਪਤਾ ਹਰੇਕ ਤਰ੍ਹਾਂ ਦਾ ਇੱਕ ਸਟਿੰਗ ਆ, ਸਟਿੰਗ ਦੇ ਵਿੱਚ ਵੀ ਨਸ਼ਾ ਆ ਰਿਹਾ, ਅਤੇ ਉਹ ਸਰਕਾਰਾਂ ਪਤਾ ਨਹੀਂ ਕੀ ਚਾਹੁੰਦੀਆਂ ਨੇ, ਆਪਾਂ ਨਹੀਂ ਉੱਧਰ ਜਾਣਾ ਅਤੇ ਆਪਣਾ ਧਿਆਨ ਰੱਖੋ ਬਸ। ਸਰ ਦੋਸਤੋ, ਇਹ ਵੀਰ ਸੀਗੇ ਸੁੱਖ ਲੱਡਾ ਜੀ, ਜਿਹਨੂੰ ਪਹਿਲਾਂ ਹੀ ਮੈਨੂੰ ਦੱਸਣ ਦੀ ਲੋੜ ਨਹੀਂ ਕਿ ਬਹੁਤ ਸਾਰੇ ਲੋਕ ਨੇ ਜੋ ਪਹਿਲਾਂ ਹੀ ਇਹਨਾਂ ਨੂੰ ਜਾਣਦੇ ਨੇ, ਇਹਨਾਂ ਦਾ ਆਪਣਾ ਪੇਜ ਵੀ ਬਣਿਆ ਹੋਇਆ ਗਾ। ਸੋ ਇਹਨਾਂ ਨੇ ਬਹੁਤ ਸਾਰੀਆਂ ਆਵਾਜ਼ਾਂ ਕੱਢੀਆਂ ਨੇ, ਕਾਰਟੂਨਾਂ ਦੀਆਂ ਕੱਢੀਆਂ ਨੇ, ਕਲਾਕਾਰਾਂ ਦੀਆਂ ਕੱਢੀਆਂ,
ਸਾਡੀਆਂ ਨੇ ਮੈਨੂੰ ਵੀ ਬਹੁਤ ਪਸੰਦ ਆਈਆਂ ਨੇ ਮੈਨੂੰ ਉਮੀਦ ਆ ਕਿ ਤੁਹਾਨੂੰ ਵੀ ਇਹ ਵੀਡੀਓ ਚੰਗੀ ਲੱਗੀ ਹੋਈ ਚੰਗੀ ਲੱਗੂਗੀ ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ ਜੀ ਮੈਨੂੰ ਦਿਓ ਇਜਾਜ਼ਤ ਜੀ ਧੰਨਵਾਦ